ਅਪਰੰਪਰਾ
ਨਾਨਕ ਰੰਗ ਨਾਮ ਲੈ
Guru,
Thank you.
ਜਾਗਦਾ ਰਹਿਣ ਕੋ ਅਵਤਾਰ ਬਣਾਇਓ।
ਮਨ ਪਿਆਰੇ ਜੀਉ ਮੁਦਰਾ ਗੋਬਿੰਦ ਨਾਮ ਸਮਾਲੇ ਮਨ ਪਿਆਰੇ ਜੀਉ ਮੁਦਰਾ
Thank you.
ਕਰ ਮੰਦਰ ਸੁਹਾਏ ਆਹ
ਜੀਵਨ ਤੋਂ ਵੀ ਸਾਨੂੰ ਸਿੱਖਣ ਨੂੰ ਬਹੁਤ ਵੱਡਾ ਮਿਲਦਾ ਹੈ। ਕਿਵੇਂ ਉਹ ਨਿਮਰਤਾ ਦੇ ਪੁੰਜ ਸੀ, ਸ਼ਾਂਤੀ ਦੇ ਪੁੰਜ ਸੀ। ਉਹਨਾਂ ਨੇ ਗੁਰੂ ਦਾ ਹੁਕਮ ਮੰਨਿਆ, ਗੁਰੂ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਿਆ, ਉਸਦਾ ਭਾਣਾ ਮਿੱਠਾ ਕਰਕੇ ਮੰਨਿਆ। ਸਾਨੂੰ ਅੱਜ ਕੋਈ ਨਿੱਕਾ ਜਿਹਾ ਦੁੱਖ ਲੱਗ ਜਾਏ ਨਾ, ਅਸੀਂ ਗੁਰੂ ਨੂੰ ਉਲਾਂਭੇ ਦੇਣ ਲੱਗ ਜਾਂਦੇ। ਪਰ ਧੰਨ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ, ਤੱਤੀ ਤਵੀ ਤੇ ਬੈਠ ਕੇ ਵੀ ਗੁਰੂ ਨੂੰ ਕੀ ਕਹਿ ਰਹੇ ਨੇ, ਤੇਰਾ ਕੀ ਆ ਮਿੱਠਾ ਲੱਗਦਾ। ਕਿਸੇ ਵਿੱਚ ਇਤਨੀ ਨਿਮਰਤਾ, ਕਿਸੇ ਵਿੱਚ ਇਤਨਾ ਸਹਿਣ ਯੋਗ ਅੱਜ ਦੇਖਣ ਨੂੰ ਨਹੀਂ ਮਿਲਦਾ। ਮਾੜੀ ਜਿਹੀ ਗੱਲ 'ਤੇ ਅਸੀਂ ਗਰਮ ਹੋ ਜਾਂਦੇ, ਮਨ ਮਾਰ ਤੱਕ ਚਲੇ ਜਾਂਦੇ ਹਾਂ। ਗੁਰੂ ਦੇ ਸਿੱਖ ਨੂੰ ਬਹੁਤ ਚੀਜ਼ਾਂ ਸਿੱਖਣੀਆਂ ਪੈਂਦੀਆਂ ਨੇ, ਅਤੇ ਸਾਡੇ ਗੁਰੂ ਸਾਨੂੰ ਸਿਖਾ ਰਹੇ ਨੇ ਕਿ ਕਿਵੇਂ ਜਬਰ ਅਤੇ ਜ਼ੁਲਮ ਦਾ ਮੁਕਾਬਲਾ ਅਸੀਂ ਸਬਰ ਨਾਲ ਵੀ ਕਰ ਸਕਦੇ ਹਾਂ।
ਸਤਿਗੁਰਾਂ ਨੇ ਸਾਨੂੰ ਤੇਗ ਵੀ ਚਲਾਉਣੀ ਦੱਸੀ ਹੈ ਤੇ ਨਿਮਰਤਾ ਵੀ ਅੱਗ ਦੀ ਦੱਸੀ ਹੈ। ਸਾਰੇ ਗੁਰ ਸਿੱਖ ਵਿੱਚ ਭਰਪੂਰ ਹੋਣੇ ਚਾਹੀਦੇ ਨੇ। ਸਤਿਗੁਰ ਕਿਰਪਾ ਕਰਨ, ਉਹਨਾਂ ਦੇ ਜੀਵਨ ਤੋਂ ਅਸੀਂ ਸੇਧ ਲੈ ਕੇ ਆਪਣੇ ਜੀਵਨ ਨੂੰ ਸਵਾਰ ਸਕੀਏ। ਬਹੁਤ ਬਹੁਤ ਧੰਨਵਾਦ ਸਭਾ ਸੰਗਤਾਂ ਦਾ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਇਹ ਕਿਰਪਾ, ਕਿਉਂਕਿ ਤੁਹਾਡੇ ਸਭਾ ਸੰਗਤਾਂ ਦੇ ਦਰਸ਼ਨ ਹੋਏ ਨੇ, ਤੁਸੀਂ ਰਲ ਕੇ ਨਾਲ ਕੀਰਤਨ ਕਰਦੇ ਹੋ, ਬਹੁਤ ਬਹੁਤ ਧੰਨਵਾਦ ਹੈ। ਅਨੰਦ ਸਾਹਿਬ ਜੀ ਦੇ ਜਾਪ ਨਾਲ ਮੇਰੇ ਸਮਾਪਤ ਹੋ ਗਏ। ਰਾਮ ਕਨੀ ਮਹੱਲਾ ਤੀਜਾ, ਨੰਦ ਦੀ ਤੂੰ ਨੰਦ ਮਿਲ ਮਾਏ ਸਤਿਗੁਰੂ ਦਰਬਾਰ ਮੈਂ ਸ਼ਬਦ ਕਰਮੀ ਜਿਨਾ